اپنے اپنے مرحومین نو یاد کرو، ایک سلوات بنا دے سارے. کچھ بہن بھائی بے وارث گئے جنہاں دا بعد وچ پڑھن والا کوئی نہیں، وہ بھی ساری راہ ویندے نے، ایک سلوات انہوں نے سوال. بسم اللہ الرحمن الرحیم. انی تارکم فیکم السجنین کتاب اللہ وعطرتی اہل بیت. مختصر جا وقت، انتہائی سہب عزت سامعین، عالم اسلام اس وقت تک پریشانی جو نہیں نکل سکتا جب تک کہ وہ امت نہیں بنے گا، فرقیاں چ تقسیم ہون دی وجہ تو مسائل پیدا ہوئے، ٹیوب روشنی دے گی مکمل ہوئے گی، اگر ایک ٹکڑا کٹ دیو گے روشنی نہیں دے گی، سپیکر دی مشینری مکمل ہوئے گی تے آواز دے گی، اگر ایک چیز وچو الگ ہو جائے تے آواز نہیں. اللہ نے حکم دیتا، مالک نے، کہ تسی بخشش دی ٹینشن نہ لیا جائے، میرے واسطے بخشنا کوئی مشکل نہیں، میں رحمان ہاں، میں رحیم ہاں، میں غفار ہوں. تو لکھاں گناہ کیتے نے، میاں محمد بخش صاحب کھڑی شریف اڑیا دا ایک شعر اچانک یاد آیا، انہوں نے توحید تے ایک شعر لکھیا ہے، کمال کر دیتے. انہوں نے لکھیا ہے ایک گناہ، بولو نہیں سارے بولو، ایک گناہ میرا ماپے ویکھن. ماپے تو مراد والدین، ماں اور باپ پنجابی. ایک گناہ میرا ماپے ویکھن دیندے دیس نکالا، میرے کرو نکل گیا. ایک گناہ میرا ماپے ویکھن دیندے دیس نکالا، لکھ گناہ میرا اللہ ویکھے جیڑا پردے پاون والا. تو اللہ واسطے کوئی معاملہ واسطے کیڑا کام میں بخش دینا اپنی مخلوق. فرمایا بخشش دی ٹینشن نہیں لے، تو میری ایک فرمائش پوری کر، بس ایک دوجی ہے ہی نہیں.
बख्शिश ही बख्शे। मालक को कड़ी फरमाइश, तो आवाज कुदरत आई, कुल इन कुंतुम तो हिब्बू नल्लाह फत्ता बेहूनी युहबिब को मुल्ला, तुसी अगर चाहते हो कि अल्लाह नाल मुहब्बत करिए ते तरीका मेरे को पूछो, खुद तरीका ना बनाओ, मेरे को पूछो कि मैं द्वाड़ी मुहब्बत नू कबूल किवें करांगा। कुल इन कुंतुम तुहिब्बून अल्लाह, सिर्फ और सिर्फ एक फरमाइश पूरी कर, कुरान ना होवे टुकड़े करके कुत्तियां के पा दे, जिंदा इलाज करे। हजारां खानदान रत्तो वाले मजहबे अहले बैत ते लियांदे, सिर्फ समझाया है, सताया नहीं। तनकीद बराए तनकीद का मैं कायल नहीं, नफरत का कायल नहीं। जितने पैसे अदादारी ते लग रहे ने उतनी वसूली नहीं हो रही। अरबां रुपए महीने च लगते ने पै अदादारी ते, तबलीग किधर गए? खुदा वास्ते बच्चा स्कूल भेज दियो पढ़ाण वास्ते कि फीस देण वास्ते? पढ़ाण वास्ते दवाई ले दी है, शफा वास्ते, बीमारी वास्ते नहीं। की फरमाइश पूरी? जे कुरान ना होवे मेरा गिरेबान। मैं खिताब सिर्फ शियन कदी कीते ही नहीं, मैं चाहना भी सारी उम्मत बवे मेरे लैक्चर सुने, ते जितों गलत है मैं दसण भाई तो तू गलत। मस्जिद बन ली, खुदा बन लिया, रसूल बन लिया, काबा बन लिया, कुरान दे तर्जमे बन लिया, हर शह फिरके बाजी चलाइन दी, समझाना किसी ने की ये जिद बन गई, नफरत बन गई, तबाही हो गई, बर्बादी हो गई। और जेदे बंदे हो उन ते पुछो मंगदा किए पिया, वो आंदा है तू सिर्फ मेरे मुहम्मद दा ताबेदार बन जा, जन्नत दी टेंशन ना लै। सारे बोलो उचा बोलो बिल्कुल। खुदा वास्ते आलमे इस्लाम भाई, तुसी क्यों टेंशन आलमे इस्लाम लईए? मुहम्मद दे नौकर बनो, हजूर दे गुलाम बन जाओ, सारी दुनिया तुहाडियां कदमां दे थले आ जाए। जब तक उम्मत नहीं बनोगे मसाइल दा हल नहीं। हर कोई अपनी मर्जी कर रहा है, अपनी दुकानदारी चमका रहा है। असूल कायदे कुलिये दे तहत अहले सुन्नत भी आन, देवबंदी पाई भी आन, अहले हदीस पाई भी आन, शिया पाई भी आन, पहले कायदे कुलिये बनाओ कि दीन साडी मर्जी का ना है या अल्लाह दे हुक्म का ना। मुख्तसर जी तकरीर, मेरा अल्लाह मैन ऐ चाहिए, मैंने वो चाहिए, मैंने वो चाहिए, मैंने वो चाहिए। फिर मैं ठीक है मंगी हाँ, मगर मैं तेन दस देना, माँ अता को मुर रसूल फफजू हो, तेरे वास्ते आसान तरीका है, जो मेरा महबूब दे वो ले ले, जिथो रोके। तीसरी आयत, मेरा अल्लाह मैं सिर्फ तेरा होना चाहना, सिर्फ तेरा, सिर्फ तेरा, तेरे तो इलावा मैं किसी का नहीं, फकत तेरा, और किसी ना मेरा लैंड देनी ना हो, तेरा सब कुछ। फिर मैं ठीक है बन जा मेरा, मगर तरीका तो मैं ही दसना है कि मेरा किवें बनेगा।
ਹੁਣ ਜਿਹੜਾ ਨਹੀਂ ਬੋਲੇਗਾ ਉਸ ਤੇ ਮੈਨੂੰ ਦੁੱਖ ਲੱਗੇਗਾ। ਮਾਲਕ ਕੀ ਤਰੀਕਾ ਹੈ? ਫਰਮਾਇਆ ਵਾ ਮੈਂ ਯੁਤਿਰ ਰਸੂਲ ਫਕਤ ਅਤਾ ਅੱਲਾ, ਤੂੰ ਮੇਰੇ ਰਸੂਲ ਦੀ ਅਤਾਤ ਕਰ ਲੈ, ਤੂੰ ਮੇਰਾ ਹੋ ਜਾਏਗਾ। ਬਈ ਕੋਈ ਝਗੜੇ ਦਾ ਪਤਾ ਲੱਗੇ, ਖੁਦਾ ਇੱਕੇ, ਰਸੂਲ ਇੱਕੇ, ਕੁਰਾਨ ਇੱਕੇ, ਕਾਬਾ ਇੱਕੇ, ਨਮਾਜ਼ਾਂ ਪੰਜ ਨੇ, ਰੋਜ਼ੇ ਤਰੀ ਨੇ, ਡਾਇਬੀ ਜ਼ਕਾਤ ਅਤੇ ਨੌ ਰਿਸ਼ਤੇ ਹਰਾਮ ਨੇ। ਉਹ ਹਲੇ ਸੁਨਤ ਵੀ ਨੇ, ਹਲੇ ਸ਼ੀਆਂ 'ਚ ਵੀ ਨੌ ਹੀ ਹਰਾਮ ਨੇ ਜਿਹਨਾਂ ਨਾਲ ਨਿਕਾਹ ਨਹੀਂ ਹੋ ਸਕਦਾ। ਨਮਾਜ਼ ਤੋਂ ਪਹਿਲੇ ਦੋਵੇਂ ਘਰ ਵੁਜ਼ੂ ਹੀ ਕਰਦੇ ਹੋ, ਕੀ ਕਰਦੇ ਹੋ? ਦੋਵੇਂ ਘਰ ਵੁਜ਼ੂ ਹੀ ਕਰਦੇ। ਅੱਛਾ, ਨਮਾਜ਼ ਦੇ ਬਾਅਦ ਦੋਵੇਂ ਘਰ ਦੁਆ ਹੀ ਮੰਗਦੇ ਹੋ, ਕਿਹੜਾ ਫਰਕ? ਮਰਨ ਦੇ ਬਾਅਦ ਸਾੜਦੇ ਹੋ ਕਿ ਦਫ਼ਨ ਕਰਦੇ ਹੋ? ਕਬਰਸਤਾਨ ਵੀ ਇੱਕ ਹੀ, ਜਨਾਜ਼ਾ ਹੀ ਪੜ੍ਹਨੇ, ਕਫਨ ਦਿੰਦੇ ਹਾਂ, ਦਫ਼ਨ ਕਰ। ਉਹ ਹੀ ਕੱਟਾ, ਉਹ ਹੀ ਵੱਛਾ, ਉਹ ਹੀ ਭੇਡੂ, ਉਹ ਹੀ ਲੇਲਾ, ਉਹ ਹੀ ਸ਼ਰੀਫ ਮੁਰਗੀ, ਇਹ ਸਫੈਦ ਮੁਰਗੀ ਜਿਹੜੀ ਹੈ, ਇਹਨੂੰ ਮੈਂ ਸ਼ਰੀਫ ਮੁਰਗੀ ਆਉਣਾ। ਉਹ ਸ਼ਰੀਫ ਮੁਰਗੀ ਇਸ ਵਾਸਤੇ ਆਉਣਾ ਵੀ ਮੈਂ ਕਿਸੇ ਬਜ਼ੁਰਗ ਤੋਂ ਸੁਣਿਆ ਸੀ, ਸ਼ਰੀਫ ਹੁੰਦਾ ਹੈ ਜਿੱਥੇ ਬਾਈਏ ਉੱਥੇ ਬੈਠਾ ਰਹੇ, ਇਹ ਬਿਲਕੁਲ ਸ਼ਰੀਫ ਹੈ ਜਿੱਥੇ ਬਾਈਏ। ਖੁਰਾਕ ਵੀ ਤੁਹਾਡੀ ਇੱਕ ਹੈ, ਮਹੱਲਾ ਵੀ ਤੁਹਾਡਾ ਇੱਕ ਹੈ, ਇਹ ਘਰ ਸ਼ੀਆਂ ਦਾ ਹੈ, ਇਹ ਸੁਣੀਆਂ ਦਾ ਹੈ, ਇਹ ਦਿਓਬੰਦੀਆਂ ਦਾ ਹੈ, ਰਿਸ਼ਤੇਦਾਰ ਤਾਂ ਬਾਅਦ 'ਚੋਂ ਆਵੇਗਾ, ਪਰ ਉਹ ਤਾਂ ਪੜੋਸੀ ਦੁੱਖ ਸੁੱਖੇ 'ਚ ਹੈ। ਦਿਲ ਸਤਾਉਣ ਵਾਲੀ ਗੱਲ ਬੰਦ ਕਰ ਦਿਓ, ਮੁਹੱਬਤ ਦਾ ਦਰਵਾਜ਼ਾ ਖੋਲ੍ਹੋ, ਪਿਆਰ ਦਾ ਦਰਵਾਜ਼ਾ ਖੋਲ੍ਹੋ। ਫੈਸਲੇ ਆਖਰਤ ਦੇ ਇੱਥੇ ਨਾ ਕਰੋ, ਉਹ ਕਾਫਰ ਹੈ ਤਾਂ ਉਹ ਮੁਸ਼ਰਕ ਹੈ, ਨਹੀਂ, ਮੁਹੰਮਦ ਰਸੂਲਲਾ ਪੜ੍ਹਨ ਵਾਲਾ ਕਾਫਰ ਕੋਈ ਨਹੀਂ, ਮੁਸਲਮਾਨ ਹੈ। ਮੈਂ ਹਰ ਫਿਰਕੇ ਦਾ ਤਰਜਮਾ ਪੜ੍ਹਿਆ, ਜਿਤਨੇ ਲਿਖੇ ਗਏ ਨੇ ਉਰਦੂ ਜ਼ਬਾਨ ਸਭ ਪੜ੍ਹੋ। ਮੈਨ ਦੋ ਕਿਸਮ ਦੇ ਕਾਫਰ ਨਜ਼ਰ ਆਏ ਨੇ, ਇੱਕ ਕਾਫਰ ਉਹ ਹੈ ਕਿ ਜਿਹੜਾ ਹਜ਼ੂਰ ਦੀ ਨਬੂਵਤ ਦਾ ਇਨਕਾਰ ਕਰੇ, ਅਤੇ ਦੂਜਾ ਕਾਫਰ ਉਹ ਹੈ ਜਿਹੜਾ ਇਕਰਾਰ ਕਰਕੇ ਕਦੀ ਕਦੀ ਸ਼ੱਕ ਕਰੇ। ਇਨਕਾਰ ਵੀ ਕਿਉਂ ਨਹੀਂ ਕਰਦਾ ਅਤੇ ਮੁਸਲਮਾਨ ਹੈ, ਸ਼ੱਕ ਵੀ ਨਹੀਂ ਕਰਦਾ। ਝਗੜਾ ਇੱਕ ਛੋਟੀ ਜਿਹੀ ਗੱਲ ਦਾ, ਪਿਰਾਹ 'ਤੇ ਬੈਠ ਜਾਓ ਤੁਹਾਡਾ ਮੁੱਕਦਾ ਹੈ, ਅਗਰ ਰਲ ਕੇ ਬੈਠ ਜਾਓ, ਨਫ਼ਰਤ ਥੋੜ੍ਹੀ ਜਿਹੀ ਘਟਾ ਲਓ, ਮੁਹੱਬਤ ਥੋੜ੍ਹੀ ਜਿਹੀ ਵਧਾ ਲਓ, ਬੈਠਕ ਇੱਕ ਹੋਵੇ, ਅੱਛੀ ਜਿਹੀ ਚਾਹ ਹੋਵੇ, ਚਾਹ ਜਿਹੜੀ ਹੈ ਆਮਰੀ ਨਾ ਹੋਵੇ, ਸਾਮਰੀ ਚਾਹ ਹੋਵੇ, ਅੱਛਾ, ਅਤੇ ਯਾਨੀ ਕਿ ਮਿੱਠਾ ਪੂਰਾ ਹੋਵੇ, ਅਤੇ ਰਲ ਕੇ ਬਹਿ ਕੇ ਭਰਾ ਇਹ ਕਰ ਲਓ ਵੀ ਰੌਲਾ ਤੁਹਾਡਾ ਹੈ ਆਲ ਔਰ ਅਸਾਬ ਦਾ, ਕੋਈ ਆਉਂਦਾ ਹੈ ਆਲ ਅਫਜ਼ਲ ਹੈ, ਕੋਈ ਆਉਂਦਾ ਹੈ ਅਸਾਬ ਅਫਜ਼ਲ ਨੇ, ਇੱਥੋਂ ਤੁਹਾਡਾ ਵੱਖਰੇ ਤੁਸੀਂ ਹੋ ਗਏ ਹੋ, ਇੱਥੋਂ ਤੁਸੀਂ ਜੁਦਾ ਹੋ ਗਏ ਹੋ। ਪਹਿਲੀ ਤਾਂ ਗੱਲ ਇਹ ਵੀ ਇਹ ਤੁਹਾਡੇ ਦੋਵਾਂ ਘਰਾਂ ਦੇ ਕਰਨ ਵਾਲਾ ਫੈਸਲਾ ਹੀ ਨਾ ਆਈ, ਮੈਂ ਸ਼ੀਆਂ 'ਤੇ ਵੀ ਹੈਰਾਨ ਹਾਂ, ਬਸ ਤੁਸੀਂ ਫੈਸਲਾ ਕਿਉਂ ਕਰਦੇ ਹੋ? ਅਹਿਲੇ ਸੁਨਨ ਤੋਂ ਹੀ ਮੈਂ ਹੈਰਾਨ ਹਾਂ, ਬਸ ਤੁਸੀਂ ਫੈਸਲਾ ਕਿਉਂ ਕਰਦੇ ਹੋ? ਸ਼ਾਇਦ ਮੇਰੀ ਇਹ ਫੈਸਲਾ ਮੈਨੂੰ ਆਕੇ ਕਰਨ ਦਾ, ਪਲਾਟ ਮੇਰਾ ਹੈ, ਮੈਂ ਵੇਚਾਂ ਨਾ ਵੇਚਾਂ, ਤੁਸੀਂ ਘਰ ਬਹਿ ਕੇ ਪਿਆ ਜੋ ਵੇਚਣਾ ਸਿੱਖਾਂ ਦਾ ਨਹੀਂ ਵੇਚਣਾ, ਅੰਦਾਜ਼ੇ ਕਿਉਂ ਲਾਉਂਦੇ? ਅੰਦਾਜ਼ੇ ਛੱਡੋ, ਅੰਦਾਜ਼ੇ ਨੂੰ ਅਰਬੀ 'ਚ ਫਿਰਕਾ ਆਖਿਆ ਜਾਂਦਾ, ਅੰਦਾਜ਼ੇ ਨੂੰ, ਅਤੇ ਅੱਲਾ ਨੇ ਕਿਹਾ ਵਲਾਤ ਫਰਕ ਉਹ ਫਿਰਕੇ ਦੇ ਕਰੀਬ ਨਾ। ਖੁਦਾ ਔਰ ਖੁਦਾ ਦੇ ਰਸੂਲ ਵਾਸਤੇ ਕਿਸੇ ਤਰੀਕੇ ਨਾਲ ਚੱਲੋ ਯਾਰ, ਸਾਰੇ ਮੁਸਲਮਾਨ ਹੋ ਤੁਸੀਂ, ਹਜ਼ੂਰ ਦੀ ਉਮਤ ਬਣੋ, ਇਹ ਤੁਹਾਡਾ ਰੌਲਾ ਹੈ ਆਲ ਅਫਜ਼ਲ ਹੈ ਸਾਹਿਬ, ਆਲ ਤੇ ਸ਼ੀਆਂ ਕਬਜ਼ਾ ਕਰ ਲਿਆ, ਸਾਹਿਬਾਂ ਤੇ ਹਲੇ ਸੁਨਤ ਕਰ ਲਿਆ, ਉਹ ਨਾ ਕਿਹਾ ਉਹ ਅਫਜ਼ਲ ਨੇ, ਨਾ ਕਿਹਾ ਅਫਜ਼ਲ ਨੂੰ, ਭਾਈ ਕਿਹੜੇ ਧਿਆਨੇ ਦੋਵੇ ਕਰ ਲੱਗ ਗਏ ਹੋ, ਨਾ ਆਲ ਸ਼ੀਆਂ ਦੀ ਹੈ ਨਾ ਸਾਹਿਬ ਸੁਣੀਆਂ ਦੇ ਨੇ, ਆਲ ਵੀ ਨਬੀ ਦੀ ਹੈ, ਸਾਹਿਬ ਵੀ ਨਬੀ ਦੇ ਨੇ, ਜਿਹਦੀ ਸ਼ੈ ਹੈ ਉਹਦੇ 'ਤੇ ਮੁੱਖੋ ਖਾਂ ਦੋਵੇ ਘਰ, ਅਫਜ਼ਲ ਕਿਹੜਾ ਹੈ? ਉਹ ਕੋਈ ਤਰੀਕਾ ਐਸਾ ਬਣਾਓ ਵੀ ਕਰੀਬ ਹੋਈਏ, ਕਿ ਦੂਰ ਹੋਣ ਦਾ ਨਾਂ ਫਿਰਕਾ ਹੈ, ਕਰੀਬ ਹੋਣ ਦਾ ਨਾਂ ਇਸਲਾਮ। ਹੁਣ ਪਹਿਲੋਂ ਇਨਸਾਈਕਲੋਪੀਡੀਆ ਕੱਢੀ ਦਾ ਸ਼ਾਇਦ ਆ, ਮਾਹੀਅਤ ਕੱਢੀ ਦੀ ਹੈ, ਬੇਸ ਕੱਢੀ ਦਾ, ਐਰਾ ਕੀ ਆਉਂਦੇ ਹੋ ਤੁਸੀਂ ਮੁਲਤਾਨੀ? ਐਰਾ ਆਉਂਦੇ ਹੋ ਕਿ ਬੁਨਿਆਦ ਆਉਂਦੇ ਹੋ?
चलो ठीक है बुनियाद हो गया। सब तो पहले बुनियाद वेखी दी कि बुनियाद जिहड़ी है किसी की जगह इत्थे नहीं, मेरी अपनी जगह इत्थे है। किसी की जगह च हो गई दीवार भी बातल हो गई, छत भी बातल हो गई, उत्थे सांस लैना भी बातल हो गया। खुदा और खुदा दे रसूल वास्ते किहड़े त्याने असीं लग गए हां, पुठे पेंडे असीं पै गए हां। यार सानू कोई समझाण वाला नहीं। ऐरा वेखीदा है रिश्तियां दीआं दो किस्मां ने। तीसरी किस्म का रिश्ता मूँह बोला हुंदा है। रिश्ते दो किस्मां दे, कितनियां किस्मां? उच्चा बोलो, और उच्चा बोलो, ठीक। एक रिश्ता वो है जिहड़ा खून नाल बनता है। किहदे नाल बनता है? खून। और दूसरा रिश्ता खून का नहीं होंदा, वो सीगे का होंदा है, सीगा। हुण चुप कर गए हो, मैं ही समझाणा। जे मजमा बोलता होंदा ते जाकर अपने बंदे क्यों रखते? सीगे ना रिश्ता बनता है। लड़का पराए खानदान का है, लड़की पराए खानदान की है। पहले मंगनी हुई, मंगनी के बाद दिन रखा गया, फिर बारात आ गई, फिर मौलवी साहब आ गए। मौलवी साहब ने लड़की के वालद चाचे मामे किसी ने फड़िया भी चलो इजाजत ली। इन जी वो गलत है, अब तो डर गए वो सारे। मौली साहब ने बच्ची मुखातब होकर कहा कि फलां इब्ने फलां दे नाल इतना हक मार, मुअज्जल गैर मुअज्जल कबूल। बच्ची ने कहा कबूल कबूल कबूल। मौली साहब टुरदे लगे आए लड़के को, उन्हें कहा कि फलां बिन ते फलां इतना हक मार, मुअज्जल गैर मुअज्जल कबूल। उन्हें कहा कबूल कबूल कबूल। उदो भी कबूल हो गया, इदो भी कबूल। हुण मौली साहब ने सीगा पढ़िया, निकाह अनकाह। तो सारे सीगे नहीं मैं पढ़ने, पढ़ने के दे ने सिर्फ मिसाल देनी है भाई। अच्छा अनकाह। ऐ मौली साहब सीगे पढ़ दिते, मुबारक शुरू। हूँ जरा नाम बोलिया वो लड़ाई है, फिर सीधी सामी फिर के फिर लड़ पैना। मैं कि एडी केड़ी गल है, 52 साल हो गए ने मैं नौकरी दिती है, मैं सारी जिंदगी मजहब पढ़िया है, मैं मुबलगा नहीं पढ़िया, मैं दुआ करन बिठा के पढ़िया। मेरा भी कोई कौम ते हक है कि कोई नहीं? हर बंदे आपो अपने मसलक की पढ़ाई पढ़ी है। मैं वो पढ़ाई पढ़ी है जी दुआ करा च हो, और मैं अल्लाह ने समर दिता है क्यामत आए दिन मैं इतनी दुनिया लैके उठागा जी विलाय अली की कायल हो। बंदा को गिनना भी चाहे तो मेरे नाल नहीं गिन सकता। मैं तो बस्तियां दी बस्तियां वाले बैठ दे दरवाजे ते। एक खून का रिश्ता, भरा बेटी बाप चाचा, ये खून का रिश्ता, ये सीगे नाल नहीं बनया, ये अल्लाह बनाया है। ए मौली साहब ने सीगे नाल बनाया है। ए निकाह दा सीगे पड़ी गए, लड़का शौहर हो गया ते लड़की मुझे बोलो बीवी हो गई। अगला सवाल तो औखा है, जवाब सोच के दिया जे, समझ के दिया जे। जेड़ी लड़की दी माँ है, लड़की दी माँ, वो लड़के दी की बनी? बोलो ये पैड़ो आई। लड़की का प्यो की बनया, लड़की की भैन की बनी? तो पढ़ाना है, न्याज मैं लै जानी है, महिला तो मैं तो पढ़ा देना। लड़की का भरा की बनया? बस इतने थोड़ा जहा गलत हो गए हो। साला नहीं आखीदा, अगर कार गुजारा ठीक करना हो साला साहब आखीदा।
ਫਿਰ ਚਾਹ ਵੀ ਵਕਤ 'ਤੇ ਲੱਭਦੀ ਹੈ, ਰੋਟੀ ਵੀ ਵਕਤ ਗੁਜ਼ਾਰਨਾ ਹੁੰਦਾ ਹੈ। ਉੱਠੋ ਅਤੇ ਮੈਨੂੰ ਮੁਤਮਿਨ ਕਰੋ, ਮੈਂ ਤੁਹਾਨੂੰ ਕਰ ਲਿਆ, ਤੁਸੀਂ ਮਿਹਨ ਕਰੋ। ਇਹ ਸੀਗੇ ਤੋਂ ਪਹਿਲੇ ਵੀ ਸਾਲੀ ਆਈ, ਸਾਲਾ, ਸੱਸ, ਸਹੁਰਾ, ਖੂਨ ਦੇ ਰਿਸ਼ਤੇ। ਮੈਂ ਪਹਿਲਾਂ ਬਈ ਜਿਗਰ ਫਟ ਜਾਏਗਾ ਅਗਰ ਕੌਮ ਨਹੀਂ ਦੇਗੀ ਅਤੇ ਮਿਹਨਤ ਦੀ ਦਾਦ ਲੈਣੀ ਹੁੰਦੀ ਹੈ ਕਿ ਪਿੰਨਣ 'ਤੇ ਨਹੀਂ ਹੁੰਦੀ ਦਾਦ। ਖਤੀਬ ਆਪਣੀ ਮਿਹਨਤ ਕਰਕੇ ਦਾਦ ਲੈਂਦਾ, ਤਮਾਸ਼ੇ ਦੀ ਦਾਦ ਰਤੋ ਵਾਲੀ ਹੈ ਸਾਰੀ ਜ਼ਿੰਦਗੀ ਲਈ ਨਹੀਂ। ਇਹ ਖੂਨ ਦਾ ਰਿਸ਼ਤਾ ਹੈ, ਇੱਕ ਸੀਗੇ ਦਾ ਰਿਸ਼ਤਾ ਹੈ। ਪੜ੍ਹੋ ਤੇ ਇੱਥੇ ਹੀ ਗੱਲ ਮੁੱਕ ਜਾਂਦੀ ਹੈ। ਪੜ੍ਹੋ ਤੇ ਇਹ ਫੈਸਲਾ ਕਰੋ, ਖੂਨ ਦੇ ਰਿਸ਼ਤੇ ਅੱਲਾ ਬਣਾਉਂਦਾ ਹੈ, ਸੀਗੇ ਦੇ ਰਿਸ਼ਤੇ ਮੌਲਵੀ ਬਣਾਉਂਦਾ ਹੈ। ਔਰ ਸ਼ਾਹ ਗਰਦੇਸ਼ 'ਚੋਂ ਅਗਰ ਮੇਰਾ ਜੁਮਲਾ ਜ਼ਾਇਆ ਹੋਇਆ ਤਾਂ ਫਿਰ ਮੈਂ ਉਸਨੂੰ ਲੈ ਕੇ ਦੇ ਜਾਵਾਂਗਾ। ਮਜਮਿਆਂ ਦੀਆਂ ਕਿਸਮਾਂ ਹੁੰਦੀਆਂ ਨੇ, ਹਰ ਮਜਮੇ ਦੀ ਇੱਕ ਕੁਆਲਿਟੀ ਹੁੰਦੀ ਜੀ, ਬ੍ਰਾਂਡ ਹੁੰਦਾ। ਹਰ ਮਜਮੇ ਦੀ ਇੱਕ ਆਪਣੀ ਲੁੱਕ ਹੁੰਦੀ ਹੈ। ਖਤੀਬ ਹੁੰਦਾ ਜਿਹੜਾ ਆਪਣੀ ਮਰਜ਼ੀ ਨਾ ਕਰੇ, ਉਸ ਮਾਹੌਲ ਦੇ ਮੁਤਾਬਕ ਖਿਤਾਬਤ ਨੂੰ ਟਾਲੇ। ਹੁਣ ਮੈਂ ਬਹੁਤ ਟਾਲਿਆ, ਹੁਣ ਤੁਸੀਂ ਤੁਹਾਡੇ ਲੋਕ ਦੇ ਰਹੇ, ਮੇਰੇ ਲੋਕ ਦੇਰ ਨਹੀਂ, ਮੈਂ ਨਤੀਜਾ ਦੇਣ ਲੱਗਾ। ਇਤਨਾ ਹੀ ਪੜ੍ਹਨਾ ਹੀ ਮੈਂ। ਸ਼ੀਆ ਆਉਂਦੇ ਨੇ ਆਲ ਅਫਜ਼ਲ ਏ, ਅਲੇ ਸੁਨਤ ਪਿਰਾਂ ਆਉਂਦੇ ਨੇ ਸਾਬ ਅਫਜ਼ਲ ਨੇ। ਭਾਈ ਇਹ ਫੈਸਲਾ ਦੋਵੇਂ ਘਰਾਂ ਨੇ ਕਰਨਾ, ਪਹਿਲੇ ਇਨਸਾਈਕਲੋਪੀਡੀਆ ਕੱਢਣਾ ਹੈ, ਮਾਹੀਅਤ ਕੱਢਣੀ ਹੈ, ਦੋਵਾਂ ਪਿਰਾਵਾਂ ਰਲ ਕੇ ਇਕੱਠਿਆਂ ਬਹਿ ਕੇ ਪਹਿਲੇ ਇਹ ਤਾਂ ਸੋਚੋ ਨਬੀ ਨਾਲ ਆਲ ਦਾ ਰਿਸ਼ਤਾ ਕਿਹੜਾ ਹੈ ਅਤੇ ਅਸਾਬ ਦਾ ਰਿਸ਼ਤਾ ਕਿਹੜਾ ਹੈ। ਪੜਵਾਇਆ ਤਾਂ ਮਤਲਬ ਯਾਰ ਵੇਖੋ ਰਿਸ਼ਤਾ ਨਬੀ ਨਾਲ ਬਣਿਆ ਕਿਹੜਾ, ਕਿਆ ਆਲ ਦਾ ਰਿਸ਼ਤਾ ਸੀਗੇ ਨਾਲ ਬਣਿਆ, ਕਿਆ ਸਾਹਿਬ ਦਾ ਰਿਸ਼ਤਾ ਸੀਗੇ ਨਾਲ। ਭਾਈ ਗੌਰ ਓ ਫਿਕਰ ਨਾਲ ਮਸਾਇਲ ਹੱਲ ਹੁੰਦੇ ਨੇ, ਸੀਨਾ ਦੂਰੀ ਨਾਲ ਮਸਾਇਲ ਹੱਲ। ਦੋਵੇਂ ਘਰ ਰਹਿਮ ਕਰੋ, ਮਿਹਨਤ ਹੈ ਦੋਵਾਂ ਘਰਾਂ ਦੀ। ਪਹਿਲੇ ਇਕੱਠੇ ਹੋਵੋ, ਪਹਿਲੇ ਬੁਨਿਆਦੀ ਚੀਜ਼ਾਂ ਸਮਝੋ ਵੀ ਫਰਕ ਕੀ ਹੈ, ਨਫ਼ਰਤ ਕਿਉਂ ਹੈ, ਉਸਨੂੰ ਖਤਮ ਕਰੋ। ਬਹੁਤ ਤਵੱਜੋ, ਅਦਮੇ ਤਵੱਜੋ ਨਹੀਂ, ਬਹੁਤ ਤਵੱਜੋ। ਕਿਆ ਆਲੇ ਨਬੀ ਨਮਾਜ਼ ਪੜ੍ਹਦੀ ਆਈ ਕਿ ਕੋਈ ਨਾ? ਉੱਚਾ ਬੋਲੋ, ਸਾਰੇ ਬੋਲੋ, ਉੱਚਾ ਬੋਲੋ। ਬੋਲਣਾ ਐਡਾ ਮਹਿੰਗਾ ਤੁਹਾਡਾ, ਉੱਚਾ ਬੋਲੋ। ਪਤਾ ਆਲੇ ਨਬੀ ਵੀ ਨਮਾਜ਼ ਪੜ੍ਹ ਅਤੇ ਅਸਾਬੇ ਨਬੀ ਨਹੀਂ ਸਨ ਪੜ੍ਹਦੇ? ਇਹ ਤੁਹਾਨੂੰ ਕਹਿਣ ਦੱਸਿਆ ਵੀ ਨਬੀ ਸਜਦੇ 'ਚ ਅਤੇ ਹਸਨ ਹੁਸੈਨ ਕੰਢਦੇ ਨੇ, ਅਸਾਬਾ ਹੀ ਤਾਂ ਦੱਸਿਆ ਹੀ ਹੋਰ ਦੱਸਿਆ। ਉਹਨੇ ਹੀ ਤਾਂ ਵੇਖਿਆ, ਉਹਨਾਂ ਵੇਖ ਕੇ ਸਾਨੂੰ ਦੱਸਿਆ। ਆਲ ਵੀ ਨਮਾਜ਼ ਪੜ੍ਹਦੀ ਹੈ, ਅਸਾਬ ਵੀ ਨਮਾਜ਼। ਸਲਵਾਤ ਨਮਾਜ਼ ਵਿੱਚ ਵਾਜਬ ਹੈ। ਇੱਥੋਂ ਤੱਕ ਮਿਲਦਾ ਹੈ ਕਿ ਜਿਹੜਾ ਬੰਦਾ ਨਮਾਜ਼ ਵਿੱਚ ਸਲਵਾਤ ਨਾ ਪੜ੍ਹੇ, ਅੱਲਾ ਮਲਾਇਕਾ ਨਾਂ ਦਾ ਹੈ ਕਿ ਰੱਖ ਕੇ ਇਹਦੇ ਮੂੰਹ 'ਤੇ ਮਾਰ। ਜਿਸ ਸ਼ਾਇਦ ਮੂੰਹ 'ਤੇ ਲੱਗੇ, ਮੂੰਹ 'ਤੇ ਫਿਰ ਨਹੀਂ ਹੁੰਦਾ। ਅਜ਼ੀ ਹਜ਼ੂਰ ਦੀ ਹਦੀਸ ਹੈ, ਮੈਂ ਤਾਂ ਨਹੀਂ ਕਿ ਜਿਹੜਾ ਸਲਵਾਤ ਨਹੀਂ ਪੜ੍ਹੇਗਾ, ਨਮਾਜ਼ ਉਹਦੇ ਮੂੰਹ 'ਤੇ ਮਾਰ। ਬੱਤਿਨ ਸ਼ਰਮ ਨਹੀਂ ਆਉਂਦੀ, ਤੂੰ ਮੇਰੀ ਤਾਰੀਫ ਪਿਆ ਕਰਨਾ ਹੈ, ਉਸ ਘਰ ਦਾ ਤੇ ਨਾਂ ਲੈ, ਤਿੰਨ ਮੇਰਾ ਤਾਰਫ ਕਰਾਇਆ ਕਹਿ। ਮੈਂ ਤਾਂ ਤੇਰੇ ਨਾਲ ਬੋਲਿਆ ਹੀ ਨਹੀਂ, ਤੂੰ ਮੈਨੂੰ ਵੇਖਿਆ ਹੀ ਨਹੀਂ, ਉਸ ਘਰ ਦਾ ਵੀ ਤੇ ਨਾਂ ਲੈ।
ਹੁਣ ਜ਼ਰਾ ਪਿਆਰ ਨਾਲ ਬੋਲੋ, ਨਤੀਜਾ ਦੇਈਏ। ਆਲ ਵੀ ਨਮਾਜ਼ ਪੜ੍ਹਦੀ ਆਈ, ਅੱਗੋਂ ਉੱਚਾ ਬੋਲੋ ਬੋਲ, ਅਸਾਬਾ ਕਰਾਮ ਵੀ ਨਮਾਜ਼ ਪੜ੍ਹਦੇ ਸਨ। ਸਲਵਾਤ ਵਾਜਬ ਏ, ਬਾਤ ਖਤਮ ਹੋ ਗਈ। ਉੱਠੋ ਮੇਰਾ ਗਿਰੇਬਾਨ ਨੱਪੋ, ਮੇਰੇ ਮੂੰਹ 'ਤੇ ਇਤਨੇ ਤਮਾਚੇ ਮਾਰੋ ਕਿ ਮੈਂ ਜ਼ਿੰਦਗੀ 'ਚ ਮੁਲਤਾਨ ਨਾ ਆਵਾਂ, ਅਤੇ ਜਾਂ ਫਿਰ ਜਿਹੜੀ ਗੱਲ ਰੱਤੋ ਵਾਲੀ ਆਪਾਂ ਕਰਦਾ ਉੱਡੀ ਮੈਨੂੰ ਦਾਤ ਚਾਹੀਦੀ ਹੈ। ਸਾਰੀ ਜ਼ਿੰਦਗੀ ਮੈਂ ਦਾਤ ਲਈਏ ਆਪਣੀ ਮਿਹਨਤ ਦੀ, ਮੈਂ ਨਾ ਭੀਖ ਮੰਗੀ ਹੈ, ਨਾ ਮੈਂ ਬੇਟੇ ਰੱਖੇ ਨੇ, ਨਾ ਮੈਂ ਗਦਾਗਰੀ ਕੀਤੀ ਹੈ। ਆਲੇ ਮੁਹੰਮਦ ਦਾ ਕੰਮੀ ਹਾਂ, ਤਾਂ ਉਹਨਾਂ ਦਾ ਸੁਨੇਹਾ ਦਿੰਦਾ ਫਿਰਨਾ। ਕੋਈ ਮੈਂ ਸ਼ਾਹ ਨਹੀਂ ਅਤੇ ਕੋਈ ਮੈਂ ਸੈਯਦ ਨਹੀਂ, ਮੈਂ ਕੁਛ ਵੀ ਨਹੀਂ, ਮੈਂ ਉਸ ਘਰ ਦਾ ਕੰਮੀ ਹਾਂ। ਕੰਮੀ ਬੰਦੇ ਦਾ ਪੁੱਤਰ ਹੁੰਦਾ ਜਿਹੜਾ ਸੁਨੇਹਾ ਉਤਨਾ ਦੇਵੇ ਜਿਤਨਾ ਮਾਲਕਾਂ ਦਿੱਤਾ ਹੈ। ਇੱਥੇ ਸੈਯਦ ਉਲ ਮਲਾਇਕਾ ਕੰਮੀ ਹੈ, ਮੈਂ ਕੌਣ ਹੈ? ਇਹ ਨਾ ਤੁਹਾਡੇ ਪੈਸੇ ਵੇਖਣ ਆਉਂਦਾ ਹੈ ਘਰ 'ਤੇ, ਨਾ ਤੁਹਾਡੀਆਂ ਬੋਸਕੀਆਂ ਵੇਖਣ 'ਤੇ, ਨਾ ਚੇਅਰਮੈਨ ਤੁਹਾਡਾ ਵੇਖਣ ਆਉਂਦੇ ਨੇ, ਇਹ ਤੁਹਾਡੀ ਨੀਅਤ ਵੇਖ। ਇੰਨਾ ਮੱਲਾ ਮਾਲ ਹੋ ਬਿੰਦਿਆ ਕਿ ਤੁਸੀਂ ਇਸ ਵਿਹੜੇ 'ਚ ਕਿਸ ਨੀਅਤ ਨਾਲ ਵੜੇ ਹੋ? ਸ਼ਿਮਰ ਵਾਲੀ ਨੀਅਤ ਲੈ ਕੇ ਆਏ ਹੋ ਕਿ ਹੋਰ ਵਾਲੀ ਨੀਅਤ ਲੈ ਕੇ? ਇਹ ਦਿਲਾਂ ਦੇ ਭੇਦ ਜਾਣ ਦੇ, ਡਰਾਮਾ ਕਿਹਨੂੰ ਵੀ ਖਾਂਦੇ ਫਿਰਦੇ ਹੋ? ਆਲੇ ਮੁਹੰਮਦ ਨੂੰ ਵੀ ਹਾਕਮ ਵਕਤ ਬਣਾ ਲਿਆ ਵੀ ਆਵੇਗਾ ਵੀ ਆਵੇਗਾ ਆਵੇਗਾ ਵੀ। ਉਹ ਤੇਰੀਆਂ ਉਂਗਲੀਆਂ 'ਤੇ ਨਾਚ ਨਹੀਂ ਵਹਿੰਦੇ, ਉਹ ਤੇਰੇ ਦਿਲ ਦੀ ਕੈਫੀਅਤ ਵਹਿੰਦੇ। ਸੋਚ ਕੇ ਵੜਿਆ ਕਰੋ ਬਾਰਗਾਹ 'ਚ ਕਿ ਅਸੀਂ ਘਰ ਕਿਹਦੇ ਚੱਲੇ ਹਾਂ। ਆਲ ਵੀ ਨਮਾਜ਼ ਪੜ੍ਹਦੀ ਆਈ, ਅਸਾਬ ਵੀ ਨਮਾਜ਼ ਪੜ੍ਹਦੇ, ਸਲਵਾਤ ਵਾਜਬ ਏ। ਯਾ ਮੇਰਾ ਹਸ਼ਰ ਕਰ ਦਿਓ, ਮੈਂ ਜ਼ਿੰਦਗੀ 'ਚ ਮੁਲਤਾਨ ਨਾ ਆਵਾਂ, ਅਤੇ ਜਾਂ ਜਿਹੜੀ ਮੇਰੀ ਮਿਹਨਤ ਏ ਉਹਦੀ ਮੈਨੂੰ ਦਾਤ ਚਾਹੀਦੀ। ਉਸ ਤੋਂ ਘੱਟ ਜਿਹੜਾ ਬੰਦਾ ਕਰੇਗਾ, ਅਦਲ ਕਰਿਆ ਜੇ, ਇਹਸਾਨ ਨਹੀਂ ਮੰਗਦਾ, ਅਦਲ ਕਰ ਦਿਆ ਜੇ, ਬਰਾਬਰ ਕਰ ਦਿਆ ਜੇ, ਤੁਹਾਨੂੰ ਵਾਸਤਾ ਆਪਣੀ ਮਾਂ ਦੀ ਪਾਕ ਥਾਈਂ ਦਾ ਜਿਹੜੀ ਤੁਹਾਡੀ ਪਹਿਲੀ ਗਜ਼ਾ ਬਣੀ ਏ, ਪਹਿਲੇ ਇਸ ਗੱਲ ਨੂੰ ਤੇ ਦਵੇ ਘਰ ਬਹਿ ਕੇ ਸੋਚ ਲਓ। ਆਲ ਅਸਾਬਾਂ 'ਤੇ ਸਲਵਾਤ ਪੜ੍ਹਦੀ ਆਈ ਜਾਂ ਅਸਾਬ ਆਲ 'ਤੇ ਸਲਵਾਤ ਪੜ੍ਹਦੇ? ਹਿੰਮਤ ਨਾਲ ਬੋਲੋ ਸਾਰੇ, ਬੋਲੋ ਹੈਦਰੀ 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 ਹੈਦਰੀ। ਕਿਆ ਆਲੇ ਨਬੀ ਪੜ੍ਹਦੀ ਆਈ ਅੱਲਾਮਾ ਸੱਲੇ ਅਲਾ ਮੁਹੰਮਦ ਇਨਵਾ ਸਾਹਬੇ ਮੁਹੰਮਦ, ਯਾ ਸਾਹਿਬ ਪੜ੍ਹਦੇ ਸਨ ਅੱਲਾਮਾ ਸੱਲੇ ਅਲਾ ਮੁਹੰਮਦ ਇਨਵਾ। ਮਕਾਮ ਨਬੀ ਦੇਣਾ ਹੈ, ਅਸਾਂ ਨਹੀਂ ਦੇਣਾ, ਹਜ਼ੂਰ ਨੇ ਦੇਣਾ ਹੈ। ਇਹ ਵੱਡਾ ਹੈ ਅਤੇ ਇਹ ਨਿੱਕਾ ਹੈ, ਹਜ਼ੂਰ ਨਾਲ ਉਹਨਾਂ ਦੀ ਨਿਸਬਤ ਹੈ, ਸਾਡੇ ਨਾਲ ਤਾਂ ਨਿਸਬਤ ਹੀ ਨਹੀਂ। ਯਾਕੂਬ ਤੋਂ ਫੈਸਲਾ ਕਰਾਓ, ਤੇਰਾ ਪੁੱਤਰ ਨਲਾਇਕ ਕਿਹੜਾ ਹੈ ਅਤੇ ਲਾਇਕ ਕਿਹੜਾ ਹੈ, ਤੁਸੀਂ ਆਪ ਫੈਸਲੇ ਨਾ ਕਰੋ। ਉਹ ਨਬੀ ਹੈ, ਉਹਦੇ ਤੋਂ ਪੁੱਛੋ ਜਿਹਦੇ ਪੁੱਤਰ ਨੇ, ਉਹਨੂੰ ਪੁੱਛੋ, ਹਜ਼ੂਰ ਤੋਂ ਪੁੱਛੋ ਕਿ ਵੱਡਾ ਘਰ ਕਿਹੜਾ ਹੈ। ਔਰ ਮੈਂ ਸਲਾਮ ਪੇਸ਼ ਕਰਨਾ ਇਲਾਮਾ ਤਾਰਕ ਜਮੀਲ ਸਾਹਿਬ ਰਾਏਵਿੰਡ ਵਾਲਿਆਂ, 1400 ਸਾਲ ਦਾ ਝਗੜਾ ਉਹਨਾਂ ਇੱਕ ਜੁਮਲੇ ਖਤਮ ਕਰ ਦਿੱਤਾ, ਔਰ ਇਹ ਦਾਤ ਸਾਰੀ ਉਹਨਾਂ ਦੇ ਖਾਤੇ 'ਚ ਆਏਗੀ, ਮੇਰੇ 'ਚ ਨਹੀਂ ਆਏਗੀ, ਕਿਉਂਕਿ ਜੁਮਲਾ ਹੀ ਉਹਨਾਂ ਦਾ। ਮੈਂ ਲੋਕ ਬੜਾ ਪੜ੍ਹਦੇ ਨੇ, ਬਦਬਖਤ ਮੇਰਾ ਨਾਂ ਨਹੀਂ ਲੈਂਦੇ, ਥੋੜ੍ਹੀ ਮੇਰੀ ਸਿਹਤ ਦੀ ਦੁਆ ਕਰਾ ਛੱਡਣ ਕਰਨ। ਮੈਂ ਹਾਸਦ ਵੀ ਨਹੀਂ, ਮੈਂ ਬਖੀਲ ਵੀ ਨਹੀਂ, ਮੈਂ ਕਹਿੰਦਾ ਮੈਨੂੰ ਪੜ੍ਹੋ, ਮੇਰੇ ਪੜ੍ਹਿਆ ਫਾਇਦਾ ਹੈ, ਮੇਰੀ ਪੜ੍ਹਾਈ ਸਾਦੀ ਹੈ, ਆਸਾਨ ਹੈ, ਪੜ੍ਹੋ ਸਾਰੇ ਪੜ੍ਹੋ, ਮੈਂ ਨਹੀਂ ਰੋਕਦਾ ਕਿਸੇ, ਕਿਉਂਕਿ ਮੈਂ ਤਾਂ ਜੀ ਮਹੀਨੇ ਡੇਢ ਬਾਅਦ ਤਕਰੀਰ ਹੀ ਨਹੀਂ ਕਰਨੀ ਹੁੰਦੀ, ਮੈਂ ਤਾਂ ਨਵੀਂ ਕਰਨੀ ਹੁੰਦੀ। ਮਗਰ ਇਹ ਕਮ ਅਜ਼ ਕਮ ਮੈਂ ਵੇਖੋ ਨਾ, ਉਹ ਦੂਸਰੇ ਫਿਰਕੇ ਦੇ ਆਦਮੀ ਨੇ, ਆਲਮ ਨੇ, ਮੈਂ ਉਹਨਾਂ ਦਾ ਇੱਥੇ ਨਾਂ ਤੁਹਾਡੇ ਸ਼ੀਆਂ 'ਚ ਲੈ ਛੜਿਆ। ਕੋਈ ਸ਼ੀਆ ਰਿੰਝ ਹੋਏ ਨੇ ਮੈਨੂੰ, ਜਿਹਦਾ ਜੁਮਲਾ ਪੜ੍ਹੋ ਉਹਦਾ ਨਾਂ ਲੈ ਛੜਿਆ, ਬੇ ਫਲਾਣੇ ਜੁਮਲੇ ਮੇਰੇ ਪੜ੍ਹਨੇ, ਜਾੜਾ ਸਾਹਿਬ ਦੇ ਜੁਮੇ ਲਾ ਦੇਣ, ਜਾੜਾ ਸਾਹਿਬ ਤਾਂ ਖਤੀਬ ਹੀ ਨਾ ਆਈ, ਉਹ ਤਾਂ ਆਲਮ ਆਈ, ਜੁਮਲੇ ਖਤੀਬ ਬਣਾਉਂਦਾ ਹੈ, ਹਰ ਬੰਦਾ ਨਹੀਂ ਬਣਾ ਸਕਦਾ। ਮਹਾਰਾਜ ਗੁਜ਼ਾਰਾ ਤਾਂ ਕਰਨਾ ਹੈ, ਜਾਂ ਕੀ ਕਰੀਏ? ਕਿਆ ਪੁੱਛਦੇ ਹੋ? ਬਾਤ ਕਾਰੋਬਾਰ ਕੀ? ਆਈਨੇ ਵੇਚਦਾ ਹੂੰ ਅੰਦੋਂ ਕੇ ਸ਼ੀਸ਼ਾ। ਜਿਸ ਫਰਾਂਸ ਦੇ ਨੱਗ ਬੰਨੇ ਹੱਥਾਂ ਹੀ ਪਾ ਲਿਆ, ਹਾਲਾਂਕਿ ਸਾਰੇ ਝੂਠੇ ਨੱਗ ਨੇ, ਫਰਾਂਸ ਨੇ ਸ਼ੀਸ਼ਾ ਹੈ ਫਰਾਂਸ ਦਾ, ਕੋਈ ਜ਼ੁਮਰਦ ਪਾਈ ਫਿਰਦਾ, ਕੋਈ ਹਕੀਕ ਪਾਈ ਫਿਰਦਾ,
ਜੇ ਸੇ ਪਹਿਚਾਣ ਹੀ ਨਹੀਂ ਤੇ ਫਿਰ ਫਰਾਂਸ ਦਾ ਨਗ ਵਿਕਣਾ ਹੀ ਵਿਕਣਾ, ਜ਼ਿਆਦਾ ਪਹਿਚਾਣ ਹੀ ਨਹੀਂ। ਬਾਤ ਖਤਮ ਹੋ ਗਈ। ਮੇਰੇ ਸ਼ੀਆ ਸੁਨੀ ਭਾਈ ਇਲਾਮਾ ਤਾਰਕ ਜਮੀਲ ਸਾਹਿਬ ਨੇ ਬਾਤ ਕੀਤੀ, ਕਲਿੱਪ 'ਚ ਵੀ ਮੌਜੂਦ ਹੈ, ਇੰਟਰਨੈਟ 'ਤੇ ਮੌਜੂਦ ਹੈ, ਸੱਚ ਚੈਨਲ 'ਤੇ ਵੀ ਉਹਨਾਂ ਦੀ ਤਕਰੀਰ ਨਸ਼ਰ ਹੋ ਗਈ ਹੈ। ਔਰ ਉਹਨਾਂ ਕਿਹਾ ਹੈ ਕਿ ਆਓ ਤਾਰਕ ਜਮੀਲ ਕੀ ਬਾਤ ਸੁਣੋ, ਦੁਨੀਆ ਮੇਂ ਬੜੇ ਬੜੇ ਘਰ ਹੈਂ, ਬੜੇ ਬੜੇ ਘਰ ਥੇ, ਬੜੇ ਬੜੇ ਘਰ ਹੋਂਗੇ, ਮਗਰ ਕਿਸੀ ਕੋ ਬੜੇ ਬਣਾਉਣੇ ਵਾਲੇ ਤੁਮ ਹੋ, ਕਿਸੀ ਕੋ ਬੜਾ ਬਣਾਉਣੇ ਵਾਲਾ ਮੈਂ ਹੂੰ, ਕਿਸੀ ਕੋ ਬੜਾ ਬਣਾਉਣੇ ਵਾਲਾ ਵੋ ਹੈ, ਕਿਸੀ ਕੋ ਬੜਾ ਬਣਾਉਣੇ ਵਾਲਾ ਵੋ ਹੈ। ਖੁਦਾ ਕੀ ਕਸਮ, ਅਗਰ ਅੱਲਾ ਨੇ ਕਿਸੀ ਘਰ ਕੋ ਬੜਾ ਬਣਾਇਆ ਹੈ ਤੋ ਵੋ ਇਹ ਕੀ ਹੈ ਜੋ ਤਤਹੀਰ ਕੇ ਨੀਚੇ। ਗੁਜ਼ਾਰਿਸ਼ ਇਹ ਕਿ ਜਦ ਤੱਕ ਬਈ ਗੱਲ ਉਲਮਾ ਦੀ ਸੀ, ਉਲਮਾ ਹੁੰਦੇ ਕਿ ਟੜੇ ਪੈ ਗਏ ਹਰ ਪਾਸੇ, ਉਹਨਾਂ ਨੂੰ ਪਤਾ ਹੀ ਨਹੀਂ ਗੱਲ, ਉਹਨਾਂ 'ਤੇ ਦਾਦ ਲੈਣੀ ਹੈ, ਤਿਆੜੀ ਲਾਣੀ ਹੈ, ਉਹਨਾਂ ਨੂੰ ਕੀ ਲੱਗੇ। ਸਭ ਤੋਂ ਪਹਿਲੇ ਹੁੰਦਾ ਮੈਂ ਕਹਿੰਦਾ ਬਈ ਤੂੰ ਕਿਸੇ ਬੱਚੇ ਨੂੰ ਦੇ ਦਿਓ, ਕਾਂ ਉਹ ਛੋਟੀ ਕਾਰ ਕੀ ਹੁੰਦੀ ਹੈ, ਮੇਰਾ ਐਂ ਛੋਟਾ ਜਿਹਾ ਬੱਚਾ ਨੂੰ ਦਿਓ ਬਜਾ ਉੱਥੇ ਨਾ ਅੱਡੇ 'ਤੇ ਲਾਇਆ ਸਵਾਰੀਆਂ ਦਿੰਦੇ ਹੋ। ਆਪਣੀ ਵਾਰੀ ਬੜੇ ਸਿਆਣੇ ਬਈ ਇਹ ਬੱਚਾ ਹੈ ਨਦਾਨ ਹੈ, ਐਕਸੀਡੈਂਟ ਕਰ ਦੇਗਾ। ਇਤਨੀ ਗੱਲ ਹੀ ਕੌਮ ਸੋਚ ਲੈਂਦੀ ਤਾਂ ਤਮਾਸ਼ੇ ਨਹੀਂ ਸਨ ਬਣਨੇ। 3-4 ਲੱਖ ਦੀ ਗੱਡੀ ਅਨਾੜੀ ਦੇ ਹਵਾਲੇ ਨਾ ਕਰਦੇ, ਮਿੰਬਰ ਏ ਰਸੂਲ ਅਨਾੜੀ ਦੇ ਹਵਾਲੇ ਕਰਕੇ ਤੇ ਕੀ ਫਿਰ ਨਤੀਜਾ ਕੀ ਨਿਕਲ। ਡਾਚੀ ਦੇ ਦੁੱਧ 'ਚ ਮਧਾਣੀ ਪਾਈ ਹੈ, ਖੁਦਾ ਡਾਚੀ ਦੇ ਦੁੱਧ 'ਚ ਮੱਖਣ ਹੀ ਨਹੀਂ ਰੱਖਿਆ, ਤੂੰ ਬਾਈ ਲੰਮੀਆਂ ਮਾਰ ਲੈ। ਮਜ਼ਹਬ ਵੱਡੀ ਸ਼ੈ, ਮਜ਼ਹਬ ਵੱਡੀ ਸ਼ੈ, ਆਪਣੀ ਨਫੀ ਕਰੋ ਕਿ ਮੈਂ ਕੋਈ ਸ਼ੈ। ਆਲੇ ਮੁਹੰਮਦ ਦਾ ਮਿਸ਼ਨ ਵੱਡਾ ਹੈ, ਆਲੇ ਮੁਹੰਮਦ ਦਾ ਮਿਸ਼ਨ। ਮੈਂ ਤਾਂ ਕੱਲ੍ਹ ਮਰ ਜਾਵਾਂਗਾ ਤਾਂ ਫਿਰ ਕੀ ਕਰੋਗੇ, ਕੁਛ ਵੀ ਨਹੀਂ। ਉਹ ਇੱਕ ਵਾਰੀ ਮੈਸੇਜ ਚੱਲੇਗਾ ਮਰ ਗਿਆ, ਮਰ ਗਿਆ ਜਾਨ। ਉਸ ਘਰ ਨਾਲ ਪਿਆਰ ਕਰੋ ਜਿਸ ਘਰ ਕੋਲ ਮਰ ਕੇ ਜਾਣਾ। ਬਾਕੀ ਉਮਤ ਮੁਹੰਮਦ ਇਕੱਠੀ ਹੋ ਜਾਏ ਮੇਰੇ ਵਾਸਤੇ ਬੜੀ ਨਸੀਬ, ਖੁਸ਼ ਨਸੀਬੀ ਹੈ ਮੇਰੀ। ਚਲੋ ਜੇ ਨਹੀਂ ਵੀ ਇਕੱਠੀ ਹੁੰਦੀ ਤਾਂ ਕਿਆਮਤ ਵਾਲੇ ਦਿਨ ਮੈਂ ਤੇ ਰਸੂਲ ਦੇ ਪੈਰ ਨੱਪ ਕੇ ਜੁੱਤੀ ਚੁੰਮ ਕੇ ਆਖਾਂਗਾ ਕਿ ਮੈਂ ਤੇਰੀ ਉਮਤ ਨੂੰ ਇਕੱਠਾ ਕਰਦਾ ਰਿਹਾ, ਮਿੰਨਤਾਂ ਵੀ ਕਰਦਾ ਰਿਹਾ। ਇਹ ਨਹੀਂ ਹੋਈ ਹੁਣ ਦੱਸਣਾ ਹੈ ਮੇਰਾ ਅੱਲਾ ਦਾ ਰਸੂਲ, ਮੈਂ ਕੀ ਕਰ ਸਕਦਾ, ਮੈਂ ਤਾਂ ਆਪਣਾ ਸਵਾਬ ਕਮਾਉਣਾ। ਫੌਜੀ ਸ਼ਹੀਦ ਹੁੰਦਾ ਹੈ ਸਾਡਾ, ਉਹਨੂੰ ਇਜ਼ਾਜ਼ ਦਿੱਤਾ ਜਾਂਦਾ। ਪੁਲਿਸ ਵਾਲਾ ਸਾਡਾ ਸ਼ਹੀਦ ਹੁੰਦਾ ਹੈ, ਉਹਨੂੰ ਇਜ਼ਾਜ਼ ਦਿੱਤਾ ਜਾਂਦਾ, ਉਹਦੀ ਕਬਰ 'ਤੇ ਸ਼ਹੀਦ ਲਿਖਿਆ ਜਾਂਦਾ ਹੈ। ਉਹਦੇ ਨਾਲ ਕੋਈ ਗਲੀ, ਕੋਈ ਬਾਜ਼ਾਰ, ਕੋਈ ਚੌਕ, ਕੋਈ ਰੋਡ ਮਨਸੂਬ ਕਰ ਦਿੱਤਾ ਜਾਂਦਾ। ਮੈਂ ਸਲਾਮ ਪੇਸ਼ ਕਰਨਾ ਹਕੂਮਤ ਪਾਕਿਸਤਾਨ ਨੂੰ ਇਸ ਅਮਲ ਦਾ ਕਿ ਉਹ ਕਿਸੇ ਦੀ ਕੁਰਬਾਨੀ ਨੂੰ ਜ਼ਾਇਆ ਨਹੀਂ ਹੁੰਦੇ। ਮੇਜਰ ਅਜ਼ੀਜ਼ ਭੱਟੀ ਸਾਹਿਬ ਬਾਰਡਰ 'ਤੇ ਜਾਣ ਦਿੱਤੇ, ਹੁਣ ਫਿਰਕਾ ਨਹੀਂ ਅਸੀਂ ਵੇਂਦੇ, ਅਸੀਂ ਉਹਨਾਂ ਦੀ ਸ਼ਹਾਦਤ ਵੇਂਦੇ ਹਾਂ, ਕੁਰਬਾਨੀ ਵੇਖ। ਉੱਥੇ ਕੋਈ ਫਿਰਕਾ ਨਹੀਂ ਰਿਹਾ, ਉਹ ਸਭ ਦੇ ਮੌਸਮ ਨੇ ਪਾਕਿਸਤਾਨੀਆਂ ਦੇ, ਤੁਹਾਡਾ ਮੁਲਕ ਬਚਾ ਗਿਆ, ਬੰਦਾ ਜਾਨ ਦੇ ਗਿਆ। ਗੌਰਮੈਂਟ ਇਨਾਮ ਦਿੱਤਾ ਨਿਸ਼ਾਨੇ ਹੈਦਰ, ਪੁੱਤਰਾਂ ਨੂੰ ਜਾਗੀਰਾਂ ਦਿੱਤੀਆਂ, ਧੀਆਂ ਨੂੰ ਜਾਗੀਰਾਂ ਦਿੱਤੀਆਂ, ਬੇਵਾ ਦਾ ਇਤਰਾਮ ਕੀਤਾ। 6 ਸਤੰਬਰ ਛੁੱਟੀ ਕਰਕੇ ਉਹਨਾਂ ਦੀ ਕਬਰ 'ਤੇ ਪੁਲਿਸ ਫੌਜ ਗਈ, ਲੋਕਾਂ ਫਾਤਿਹਾ ਪੜਿਆ, ਸਲਾਮ ਕੀਤਾ, ਸ਼ੁਕਰੀਆ ਅਦਾ ਕੀਤਾ। ਬਈ ਇਹ ਹੀ ਕਾਨੂੰਨ ਹੈ ਕਿ ਜਿਹੜਾ ਕੁਰਬਾਨੀ ਦੇਵੇ ਉਹਦੀਆਂ ਧੀਆਂ ਪੁੱਤਰਾਂ ਨੂੰ ਜਾਗੀਰਾਂ ਦਿੱਤੀਆਂ ਜਾਣਗੀਆਂ। ਇਹ ਸਵਾਲ ਦਾ ਜਵਾਬ ਆਲਮੇ ਸਲਾਮ ਮੈਂ ਦੇ ਦੇਵੇ, ਜਿਹਨੂੰ ਨਿਸ਼ਾਨੇ ਆਦਰ ਮਿਲਿਆ ਉਹਦੀਆਂ ਧੀਆਂ ਅਤੇ ਪੁੱਤਰਾਂ ਨੂੰ ਜਾਗੀਰਾਂ ਮਿਲੀਆਂ, ਅਤੇ ਜਿਹੜਾ ਖੁਦ ਹੈਦਰ ਆਈ, ਪੁੱਤਰ ਦਾ ਕਫਨ ਕੋਈ ਨਹੀਂ, ਧੀ ਦੀ ਚਾਦਰ।
ہے سلا دیتا. سلا دیتا علی وہ پتران دیا قبر پتران رلیاں دیاں دیا قبر دیا پوتریاں دیا قبر پوتریاں مار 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 کے علی دی اولاد اور جس خیبر فتح کر کے لوگوں دیا بچیاں روٹی دیتی. میں اٹھو کوئی بندہ کلیا قرآن اتنے میں ہوں اٹھو کوئی بندہ اٹھ کے قرآن لے میں سر تیرا کے حلف دے دینا جس راتی مدینے چے لوگان سمجھ نہیں پی ہوں دی اج کی کھائیے تے کی پکائیے اس راتی علی دے گھر فاقہ آئی. کیونکہ علی اپنے پتران غنیمت دی شائع کھوائی. اے مشکل بات سی یار بندے سمجھتے والی مولا علی کافران دی کمائی اپنی اولاد نو تقسیم کر دیں دے سان کہ تو اڈا آکے بھی لے جاؤ میں نہیں کھا میرے بچیاں نہیں. خیبر جو ایک بندہ چادر بڑی قیمتی سی ام المومنین جناب صفیہ دی ساڈی ماں اے رسول دا حرم اے مرحب دی بہن سی او دا نام سی جناب صفیہ. حضور دے عقدے چائی امت دی ماں بن وڈے پیو دی تھی سی بہت وڈا خاندان سی بڑے پیسے والا گھر سی چادر وہ بہت قیمتی سی یعنی کہ اتنے ہیرے جواہرات لگے سن. ایڈا پھر میں پڑھیا نہیں ایک بندہ ودیا اس چادر نو ہاتھ پاؤں او مولا علی اتو تیز ٹر کے آیا کہنے لگے ہاتھ نہ لائی اوئے ہاتھ نہ لائی. انہیں کہا یا علی کافر دی بہن ہے. فرمایا ہے تے بہن نہ بہن کی سلا دیتا اس علی دی اولاد. کوئی انت دشمن بھی کوئی نہیں مارتا بندے فیر کر کے نس جاندے نے بھائی میں پکڑیا نہ جا. علی دی اولاد نو مرن دے بعد بھی ماریا. جڑا جملہ میں پڑھن لگا میں کہنا بھی پتھر بھی ہوئے نا تو دے جو یہ کہانی ضرور نکلنی چاہیے دیئے لا الہ الا اللہ محمد رسول اللہ علی و اللہ. دس محرم آلے دین یزید دی فوج جو او بندہ کوئی نہیں جیدہ ہاتھ آئی تو حسین نو نہ آئی ری جان آئی مار مار مار. اور وقت نہیں رہا بس ایتھے ایک جملہ سن لو. بابے ری بیٹھے نے وہ سنا رہے ہیں یارہ محرم نو ایک بندہ امام حسین دی لاش تے پتھر پیا ان کے سے کہ شرم کر رہے کل ڈگر تھا ماریا گیا اس کہ میں ٹرے آتے کل دیں گے مارن واسطے تے مگر میں لیٹ ہو گیا تے من دسیا نے بھی ان مارنا ثواب ہے این ماریا گیا رسول. جناب داؤد علیہ السلام صحیفہ پڑھ دے سانا ہے گل سن لو دیکھ وین سن لو. جناب داؤد علیہ السلام تے ایک اللہ نے کتاب نازل کی تھی سی جس دا نا سی زبور. زبور تو علاوہ انہوں تے صحیفہ بھی نازل ہویا سی. سرکار نو اللہ نے جڑا دیتا سی نہیں آواز یہ اتنی شیرینی سی اتنی مٹھی سی کو معجزہ سی اللہ دی طرفوں یعنی کہ پرندے رک جاندے سن پانی چلتا رک جاندہ سی جس سرکار صحیفہ جاری کر دے سن.
ਤੇ ਸਰਕਾਰ ਨੇ ਕੁਝ ਅਰਸਾ ਪੜ੍ਹ ਕੇ ਬੰਦ ਕਰ ਦਿੱਤਾ ਤੇ ਫਿਰ ਅਰਬ ਦੇ ਕਬਾਇਲ ਇਕੱਠੇ ਹੋਏ, ਉਹਨਾਂ ਕਿਹਾ ਜੀ ਸਹੀਫਾ ਕਿਉਂ ਬੰਦ ਕਰਤਾ ਜੇ ਪੜ੍ਹਦੇ ਨਾ? ਉਹ ਕਹਿਣ ਲੱਗੇ ਵੀ ਮੈਨੂੰ ਤਾਂ ਕੋਈ ਹਦੀਆ ਚਾਹੀਦਾ। ਉਹਨੇ ਕਿਹਾ ਜੀ ਜ਼ਮੀਨ ਦਿੰਦੇ ਹਾਂ, ਗਾਈ ਦਿੰਦੇ ਹਾਂ, ਬੱਕਰੀਆਂ ਦਿੰਦੇ ਹਾਂ, ਉੱਠ ਦਿੰਦੇ ਹਾਂ। ਸਰਕਾਰ ਫਰਮਾ ਨਹੀਂ, ਇਹ ਨਹੀਂ ਚਾਹੀਦਾ, ਅੱਗੇ ਦੱਸੋ ਫਿਰ ਕੀ ਚਾਹੀਦਾ। ਸਰਕਾਰ ਫਰਮਾਇਆ ਤੁਹਾਡੇ ਤਰਾਏ ਰਸਮਾਂ ਨੇ ਉਹ ਖਤਮ ਕਰ ਦਿਓ ਅਤੇ ਇਹ ਜ਼ਬੂਰ 'ਤੇ ਹੱਥ ਰੱਖੋ ਕਿ ਇੱਦਾਂ ਨਹੀਂ ਕਰੋਗੇ। ਉਹਨਾਂ ਕਿਹਾ ਜੀ ਸਲਾਹ ਕਰ ਲਈਏ। ਕੁਝ ਕਬਾਇਲ ਨਹੀਂ ਆਏ, ਉਹਨਾਂ ਨੇ ਪੁੱਛ ਲਈ। ਕਬਾਇਲ ਦਾ ਇਕੱਠ ਹੋਇਆ ਬੜਾ ਵੱਡਾ ਅਰਬ ਦਾ, ਅਤੇ ਅਸੀਂ ਕੌਮ ਹਾਂ, ਅਰਬ ਕੌਮ ਨਹੀਂ, ਅਰਬ ਕਬਾਇਲ ਹੈ। ਇੱਕ ਪੂਰੀ ਤਕਰੀਰ ਹੈ ਮੇਰੀ 1.5 ਸਵਾ ਘੰਟੇ ਦੀ, ਵਕਤ ਨਹੀਂ ਮਿਲਿਆ ਵੀ ਮੈਂ ਕੌਮ ਨੂੰ ਦੱਸਦਾ ਵੀ ਕੌਮ ਔਰ ਕਬਾਇਲ 'ਚ ਫਰਕ ਕੀ ਆ। ਅੱਜ ਖੈਰ ਉਹ ਇਕੱਠੇ ਹੋਏ, ਉਹਨਾਂ ਕਿਹਾ ਯਾਰ ਨਬੀ ਸਹੀਫਾ ਪੜ੍ਹੇ, ਜਿਹੜੀਆਂ ਸ਼ਰਤਾਂ ਮਨਾਉਂਦਾ ਅਸੀਂ ਮੰਨ। ਉਹ ਇਕੱਠੇ ਹੋ ਕੇ ਆ ਗਿਆ, ਉਹਨਾਂ ਕਿਹਾ ਮਨਾਓ। ਫਰਮਾਇਆ ਇਹਦੇ ਉੱਤੇ ਹੱਥ ਰੱਖ ਕੇ ਕਸਮ ਦਿਓ। ਉਹਨਾਂ ਹੱਥ ਰੱਖ ਦਿੱਤੇ ਅਤੇ ਜਨਾਬੇ ਦਾਊਦ ਅਲੈਹਿਸ ਸਲਾਮ ਨੇ ਕਿਹਾ ਬਈ ਹੁਣ ਕਸਮ ਜਾਓ, ਸਾਂਝ ਪੀਂਦਾ ਕਤਲ ਨਹੀਂ ਕਰੋ। ਜਿਹੜਾ ਬੱਚਾ ਛੋਟਾ ਹੋਵੇਗਾ ਨਾ, ਕਿਉਂਕਿ ਤੁਸੀਂ ਅਰਬ ਜੇ ਸਵੇ ਕਤਲ 'ਤੇ ਆਉਂਦੇ ਹੋ ਤਾਂ ਤੁਸੀਂ ਛੋਟਾ ਵੱਡਾ ਨਹੀਂ ਮਿਲਦੇ, ਥੰਝ ਪੀਂਦਾ ਨਹੀਂ ਮਾਰੋ। ਉਹਨੇ ਕਿਹਾ ਠੀਕ ਹੈ ਜੀ, ਇਹ ਤਾਂ ਮੁਸ਼ਕਲ ਹੈ, ਅਸੀਂ ਖਾਨਦਾਨ ਮੁਕਾ ਦਿੰਦੇ ਹਾਂ, ਚਲੋ ਠੀਕ ਹੈ। ਦੂਸਰੀ ਅੱਗੇ ਦੂਸਰੀ ਇਹ ਕਿ ਤੁਸੀਂ ਸਿਹਰੇ ਵਾਲਾ ਕਤਲ ਨਹੀਂ ਕਰੋ। ਉਹਨੇ ਕਿਹਾ ਠੀਕ ਹੈ ਜੀ, ਸ਼ਾਇਦ ਕੋਈ ਬੰਦਾ ਰਹਿ ਜਾਏ ਜਿਹਦੇ ਮੂੰਹ ਚੋਂ ਹੈ ਨਾ ਨਿਕਲੇ। ਔਰ ਫਰਮਾਇਆ ਤੀਸਰੀ, ਜਨਾਬੇ ਦਾਊਦ ਨੇ ਕਿਹਾ ਅਗਰ ਪਿਓ ਮਰੀਂਦਾ ਪਿਆ ਪੁੱਤਰ ਛੁਡਾਉਣ ਆਵੇ ਤੁਹਾਡੀ ਮਰਜ਼ੀ, ਛੋੜੋ ਨਾ ਛੋੜੋ, ਅਗਰ ਉਹਦੀ ਧੀ ਆ ਜਾਏ। ਇਹ ਜਨਾਬੇ ਦਾਊਦ ਅਲੈਹਿਸ ਸਲਾਮ ਨੇ ਉਸ ਵਕਤ ਪਾਇਆ। ਹਰ ਨਬੀ ਨੇ ਕਰਬਲਾ ਬਿਆਨ ਕੀਤੀ ਆਪਣੇ ਆਪਣੇ ਰੰਗ। ਮਾਸ਼ਾ ਅੱਲਾਹ, ਬੜਾ ਅੱਛਾ ਸਮਝੋ। ਔਰ ਫਿਰ ਅਰਬ ਇਸ 'ਤੇ ਕਾਇਮ ਹੋ ਗਿਆ ਕਿ ਬੱਚਾ ਨਹੀਂ ਮਾਰਾਂਗੇ, ਦੁੱਧ ਪੀਂਦਾ ਨਹੀਂ ਮਾਰਾਂਗੇ, ਸਿਹਰੇ ਵਾਲਾ ਨਹੀਂ ਮਾਰਾਂਗੇ। ਸ਼ਬ ਖੂਨ ਮਾਰਿਆ ਅਰਬ ਦੇ ਕਬੀਲੇ ਨੇ ਦੂਸਰੇ ਕਬੀਲੇ 'ਤੇ, ਅਤੇ ਇੱਕ ਬੱਚਾ ਉਹਨਾਂ ਦਾ ਨੱਸਣ 'ਚ 13 ਸਾਲਾਂ ਦਾ ਕਾਮਯਾਬ ਹੋ ਗਿਆ, ਦੌੜਨ 'ਚ ਕਾਮਯਾਬ ਹੋ ਗਿਆ, ਉਹ ਨੱਸ ਗਿਆ। ਉਹਨੇ ਜਾ ਕੇ ਪਨਾਹ ਲਈ ਜਨਾਬੇ ਦਾਊਦ ਅਲੈਹਿਸ ਸਲਾਮ। ਇਸ ਗੱਲ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਬੱਚਾ ਉਹਦੇ ਨਿਕਲ ਗਿਆ। ਉਹ ਉਂਝੇ ਹੀ ਉਹ ਤਲਵਾਰਾਂ ਖੰਜਰ ਲੈ ਕੇ ਉਸ ਬੱਚੇ ਦੇ ਪਿੱਛੇ ਬਾਕੀ ਖਾਨਦਾਨ ਨੂੰ ਨਾ ਮਾਰ ਦਿੱਤਾ। ਅਰਬ ਦੀ ਹਿਸਟਰੀ ਬੜੀ ਹੋਰ ਜਿਹੀ ਹੈ, ਇਹ ਤਾਂ ਇੱਕ ਤਕਰੀਰ 'ਚੋਂ ਤਾਂ ਨਹੀਂ ਨਾ ਹੋ ਸਕਦੀ, ਫਿਰ ਲੰਮੇ ਕੰਮ ਨੇ ਬੜੇ ਗਏ। ਜਿਹਾ ਕਰਤੂਤ ਇਹਨਾਂ ਦੇ ਕੀ ਸਨ। ਜਨਾਬੇ ਦਾਊਦ ਨੇ ਫੌਰੀ ਤੌਰ 'ਤੇ ਸਿਹਰੇ ਮੰਗਾ ਕੇ ਅਤੇ ਇੱਥੋਂ ਦੇ ਬੰਨ ਦਿੱਤੇ। ਹਾਲਾਂਕਿ ਬੱਚੇ ਦੀ ਮੰਗਣੀ ਵੀ ਕੋਈ ਨਹੀਂ ਸੀ, ਸ਼ਾਦੀ ਵੀ ਕੋਈ ਨਹੀਂ ਸੀ, ਸਿਹਰੇ ਬੰਨ ਦਿੱਤੇ। ਇਤਨੇ ਨੇ ਪਹੁੰਚ ਗਏ, ਜਿਸ ਅੱਗੇ ਗਏ ਤਾਂ ਬੱਚੇ ਦੇ ਸਿਰ 'ਤੇ ਸਿਹਰਾ। ਉਹਨਾਂ ਦਾ ਬਜ਼ੁਰਗ ਬੋਲਿਆ, ਉਸ ਕਿਹਾ ਵਾਪਸ ਆ ਜਾਓ ਵੀ ਜੇ ਕੱਲ੍ਹ 'ਤੇ ਕਸਮ ਪੈ ਦਿੰਦੇ ਹਾਂ, ਸਿਹਰੇ ਵਾਲਾ ਕਤਲ ਹੈ। ਕਰਬਲਾ ਸਾਰੀਆਂ ਰਸਮਾਂ ਹੀ ਟੁੱਟ ਗਈਆਂ, ਥੰਜ ਪੀਂਦਾ ਵੀ ਮਾਰ ਛੜਿਆ, ਸਿਹਰੇ ਵਾਲਾ ਵੀ ਮਾਰ ਛੜਿਆ, ਅਤੇ ਧੀ ਛੁਡਾਉਣ ਆਈ ਅਤੇ ਪਿਓ ਵੀ ਮਾਰ ਛੜਿਆ। ਜੀ ਜੀ, ਹਰ ਰਸਮ ਹੀ ਤੋੜ ਦਿੱਤੀ ਕਰਬਲਾ ਜਾ ਕੇ, ਇੰਜ ਮਾਰਿਆ ਆਲੇ ਰਸੂਲ ਨੇ ਮੁਸਲਮਾਨ। ਜੇ ਸਾਲ 'ਤੇ ਅਸੀਂ ਨਮਾਜ਼ ਨਾ ਪੜ੍ਹੀਏ ਸਲਵਾਤ 'ਤੇ, ਉਹ ਨਮਾਜ਼ ਨਹੀਂ ਹੁੰਦੀ ਸਲਵਾਤ ਨਾ ਪੜ੍ਹੀਏ, ਉਹ ਸਲਵਾਤ ਵਾਲੀ ਆਲ ਕਿਹੜੀ ਹੈ, ਉਹਦੇ ਨਾਲ ਹੋਇਆ ਕੀ? ਕੁਝ ਸੋਚੀਏ ਕਿ ਐਵੇਂ ਵੱਖਰੇ ਵੱਖਰੇ ਲੱਗੇ ਫਿਰਨੇ ਆ ਫਿਰ। ਹਾਂ, ਅਤੇ ਵੇਖੀਏ ਉਹ ਆਲ ਕੌਣ ਹੈ, ਹਸਨ ਹੁਸੈਨ ਆਲ 'ਚ ਆਉਂਦੇ ਨੇ ਕਿ ਨਹੀਂ ਆਉਂਦੇ? ਸ਼ਿਮਰ ਮਾਰਨ ਆ ਗਿਆ ਅਤੇ ਦੇ ਛੁੜਾਵਣ ਆ ਗਈ। ਉਸ ਰਸਮ ਦੇ ਤਹਿਤ ਕਿ ਵੇਖੀਏ ਅਰਬ ਉਸ ਰਸਮ ਦੇ ਕਾਇਲ ਹੈ
ਕੀਆ ਮੁਣ ਕਰ। ਸੱਤ ਜ਼ਰਬਾਂ ਸ਼ਿਵਰ ਮਾਰੀਆਂ, ਇਮਾਮ ਹੁਸੈਨ ਨੂੰ ਜ਼ਖਮ ਨਹੀਂ ਹੋਇਆ, ਇਮਾਮ ਹੁਸੈਨ ਦਾ ਖੂਨ ਨਹੀਂ ਨਿਕਲਿਆ। ਖੁਦਾ ਬੁਲੰਦੀ ਦਰਜਾਤ ਦੇਵੇ ਆਗਾ ਨਸੀਬ ਪਾਤਸ਼ਾਹ ਨੂੰ। ਬਹੁਤ ਬੜਾ ਕੀਮਤੀ ਇਨਸਾਨ ਗਿਆ ਔਰ ਫਿਰ ਉਹਦਾ ਬਦਲ ਵੀ ਨਹੀਂ ਲੱਭ ਰਿਹਾ। ਸਰਕਾਰੀ ਲਾਮਾ ਨਸੀਮ ਬਾਸ ਤੋਂ ਮੈਂ ਸੁਣਿਆ ਸੀ, ਉਹਨਾਂ ਕਿਹਾ ਵੀ ਜੇ ਜ਼ਰਬਾਂ ਸੱਤ ਸ਼ਿਮਰ ਮਾਰੀਆਂ ਅਤੇ ਇਮਾਮ ਹੁਸੈਨ ਦਾ ਖੂਨ ਨਾ ਨਿਕਲਿਆ ਅਤੇ ਸ਼ਿਮਰ ਹੈਰਾਨ ਅਤੇ ਪਰੇਸ਼ਾਨ, ਇਮਾਮ ਹੁਸੈਨ ਆਂਦੇ ਮਾਰ ਤੇਰਾ ਗਿਆ ਕੁਝ ਨਹੀਂ, ਮੇਰਾ ਰਿਹਾ, ਤੇਰਾ ਹੱਥ ਪਕੜਨ ਵਾਲਾ ਹੀ ਕੋਈ ਨਹੀਂ, ਹੁਣ ਤੇ ਮੇਰਾ ਰੇ ਕੋਈ। ਸ਼ਿਮਰਾਂ ਦਾ ਮੈਂ ਸਾਰੀ ਜਵਾਨੀ ਦਾ ਦੌਰ ਲਾਉਣਾ, ਤੇਰਾ ਖੂਨ ਨਹੀਂ ਨਿਕਲਦਾ, ਤੈਨੂੰ ਜ਼ਖਮ ਨਹੀਂ ਹੁੰਦਾ। ਇਮਾਮ ਹੁਸੈਨ ਫਰਮਾਇਆ ਮੈਂ ਹੁਜਤ ਖੁਦਾ, ਹੁਜਤ ਆਖਰੀ ਵਕਤ ਤੱਕ ਕੋਸ਼ਿਸ਼ ਕਰਦਾ ਹੈ ਕਿ ਬੰਦਾ ਗੁਨਾਹ ਤੋਂ ਬਚ ਜਾਏ। ਮੈਂ ਹੁਣ ਵੀ ਚਾਹੁੰਦਾ ਅਸ ਤੂੰ ਮੇਰੇ ਕਤਲ ਦੇ ਗੁਨਾਹ ਤੋਂ, ਬਦਬਖਤ ਹੁਣ ਤੂੰ ਰਹਿ ਪਿਆ ਬਚਦਾ, ਉਠਾ ਖੰਜਰ ਮਾਰ ਜ਼ਰਬ, ਕੀ ਯਾਦ ਕਰ ਸੈਂ ਕਿਸੇ ਸ਼ਰੀਫ ਨਾਲ ਵਾਹ ਪਿਆ। ਜਿਹੜਾ ਬੰਦਾ ਸ਼ੀਆ ਹੈ ਅਤੇ ਸ਼ੀਆਂ ਦੇ ਘਰ ਜੰਮਿਆ ਹੈ ਅਤੇ ਮਾਂ ਦੀ ਝੋਲੀ 'ਚੋਂ ਮਾਈਦਾ ਸੁਣਨ ਆਇਆ, ਉਹਦੇ ਮੂੰਹ 'ਚੋਂ ਹਾਏ ਨਾ ਆਈ, ਮੈਨੂੰ ਦੁੱਖ ਲੱਗੇਗਾ। ਜਿਸ ਸ਼ਿਮਰ ਅੱਠਵੀਂ ਜ਼ਰਬ ਮਾਰਨ ਲੱਗਾ, ਤੱਸੇ ਲਾ ਬਿੱਲੇ ਫਰਮਾਇਆ, ਅੰਮਾ ਮੈਂ ਰਾਜ਼ੀ ਹਾਂ, ਹਰ ਚਾਲ ਰਜ਼ਨ ਬੇਕਲਾਹੀ ਤਸਲੀਮ ਹਨ। ਇੱਕ ਮਿੰਟ, ਸ਼ਾਗਰਦੇ ਮਿੱਟੀ ਦੇ ਬਹਿ ਕੇ ਰੋਵੇਂ ਨਾ ਲਿਆਓ, ਜ਼ਰਬਾਂ ਚਲਦੀਆਂ ਆਈਆਂ, ਨਬੀ ਹੱਟਦੇ ਗਏ ਦੀ ਬਦਲੀ ਆਈ, ਆਦੀ ਰਹੀ ਹੈ ਨਵਾਂ ਨਾ ਕੋਈ ਛੁੜਾਵੇ ਨਾਲਾ, ਨਾ ਕੋਈ ਬਚਾਵੇ ਨਾਲਾ, ਦੁੱਖ ਲੱਗੇਗਾ ਮੈਨੂੰ ਮਾਫ ਕਰ ਦੇ, ਜੇ ਥੋੜੀ ਜਿਹੀ ਦਿਲ ਤੇ ਠੇਸ ਪਹੁੰਚੇ। ਜਦਨ ਕੋਈ ਛੁੜਾਵਣ ਨਹੀਂ ਆਇਆ, ਸੈਯਦਾਦੀ ਦਾ ਹੋਰ ਵਸ ਕੋਈ ਨਹੀਂ ਚੱਲਿਆ, ਯਾਰਵੀਂ ਜ਼ਰਬ ਤੇ ਸੈਯਦਾਦੀ ਆਪਣੀ ਗਰਦਨ ਪਿਓ ਦੀ ਗਰਦਨ ਦੇ ਉੱਤੇ ਜਾ ਰੱਖੀ, ਰੱਲੇ ਮਾਰ ਮੈਂ ਬਾਬੇ ਦੇ ਬਾਜ ਨਾ ਰਹਿ ਗਈ। ਮੈਂ ਪਹਿਲੇ ਅਰਜ਼ ਕੀਤੀ ਇਹ ਥੋੜਾ ਜਿਹਾ ਦਿਲ ਦੁਖੇਗਾ ਮੈਨੂੰ ਮਾਫ ਕਰਦੇ, ਅੱਜ ਜਦਨ ਸੈਯਦਾਦੀ ਪਿਓ ਦੇ ਗੱਲ ਤੇ ਗੱਲ ਰੱਖਿਆ, ਮੈਂ ਤੀਸਰੀ ਵਾਰੀ ਮਾਫ਼ੀ ਮੰਗ ਲਵਾਂ, ਕਿਸੇ ਮੋਮਨ ਦਾ ਦਿਲ ਸਖ਼ਤ ਨਰਮ ਹੋਵੇ ਮੈਨੂੰ ਮਾਫ ਕਰ ਦੇ। ਮੈਨ ਕਸਮ ਅਲੀ ਦੀ ਆਖਰੀ ਸਜਦੇ ਦੀ, ਹਰਾਮ ਜ਼ਾਦੇ ਸ਼ਿਮਰ ਬੜੇ ਅਦਬ ਦੇ ਨਾਲ ਸੈਯਦਾਦੀ ਪਿਓ ਦੀ ਗਰਦਨ ਤੋਂ ਹਟਾਇਆ। ਅਦਬ ਹੀ ਆਖਾਂ ਹੋਰ ਕੀ, ਦੋ ਜ਼ਰਬਾਂ ਮਾਰੀਆਂ, ਦੀਨ ਦਾ ਕਾਬਾ ਢਹਿ ਗਿਆ, ਹਰ ਕਾਤਲ ਕਤਲ ਦੇ ਬਾਅਦ ਨਸ ਜਾਂਦਾ, ਮੈਂ ਪਕੜਿਆ ਨਾ ਜਾ। ਸ਼ਿਮਰ ਕਤਲ ਦੇ ਬਾਅਦ ਸੱਜੇ ਹੱਥ ਦੀਆਂ ਉਂਗਲੀਆਂ ਹੁਸੈਨ ਦੀਆਂ ਜ਼ੁਲਫਾਂ 'ਚ ਪਾਈਆਂ, ਕਰਬਲਾ ਦੀਵਾਰ ਕੋਈ ਨਾ ਆਈ, ਮਕਾਨ ਕੋਈ ਨਾ ਆਈ, ਖੁੱਲਾ ਮੈਦਾਨ ਆਈ, ਜਿਹਦੇ ਚਾਹੁੰਦਾ ਜਾ ਸਕਦਾ ਈ, ਮਗਰ ਹਰਾਮ ਜ਼ਾਦਾ ਉੱਥੋਂ ਗੁਜ਼ਰਿਆ ਜਿੱਥੇ ਤਰਾਵੇ ਬਹਿਣਾ ਕੁਰਾਨ ਲੈ ਕੇ ਖਲੋਦੀਆਂ। ਉੱਥੇ ਗਿਆ ਹੈ ਜਿੱਥੇ ਹਜ਼ਰਤ ਅੱਬਾਸ ਦੀ ਲਾਸ਼ ਪਈ ਆ, ਇਸ ਕੋ ਐਸੀ ਹਰਕਤ ਕੀਤੀ ਹੈ ਜਿਹੜੀ ਅੱਬਾਸ ਦੇ ਪੁੱਤਰ ਫਜ਼ਲ ਤੋਂ ਬਰਦਾਸ਼ਤ ਨਹੀਂ ਹੋ। ਫਜ਼ਲ ਮੂੰਹ ਦਾ ਮਾਤਮ ਕਰਦਾ ਉੱਥੇ ਆਇਆ ਹੈ ਜਿੱਥੇ ਮਾਸੂਮਾ ਵੀ ਰੋਂਦੀ ਆ, ਸ਼ਾਇਰ ਮੰਦਰ ਲਿਆਂਦਾ ਹੈ ਰਿਆ ਪੁੱਛਦਾ, ਫਜ਼ਲ ਸਕੀਨਾ ਤੂੰ ਉਹਦਿਆਂ ਕਦਮਾਂ ਤੇ ਹੱਥ ਲਾ ਗੇ, ਉਹ ਤੇਰੇ ਪਿਓ ਦਾ ਕਾਤਲ ਕਿਉਂ ਹੱਸ।
ਹੱਸਦਾ ਏ ਮੇਰੇ ਪਿਓ ਦੀ ਲਾਜ ਦੇ ਗਦਮਾ